ਤਾਂ ਇਹ ਗੁਰਮੁਖ ਪਿਆਰੇ ਜਿੱਤ ਲੈਂਦੇ ਹਨ। ਮਨ ਜੀਤਾ ਜਗ ਜੀਤ, ਸਾਰੇ ਵਿਕਾਰਾਂ ਨੂੰ ਫਤਿਹ ਕਰਨ ਤੋਂ, ਮਨ ਨੂੰ ਜਿੱਤਣ ਤੋਂ, ਸਾਰੇ ਸੰਸਾਰ ਨੂੰ ਉਹਨਾਂ ਗੁਰਮੁਖ ਪਿਆਰਿਆਂ ਨੇ ਜਿੱਤ ਲਿਆ ਹੈ। ਨਾਨਕ ਵਸਣ ਕ੍ਰੋਧ ਪੰਜ ਤਸਕਰ ਹੈ, ਜਿਹੜੇ ਪੰਜ ਤਸਕਰ ਚੋਰ ਹਨ ਵੱਡੇ ਭਾਰੀ, ਕਾਮ ਕ੍ਰੋਧ ਨੂੰ ਮੋਹੰਕਾਰ, ਇਹਨਾਂ ਨੇ ਉਹਨਾਂ ਗੁਰਮੁਖ ਪਿਆਰਿਆਂ ਨੂੰ ਆਪਣੇ ਅਧੀਨ ਕਰ ਲਿਆ ਹੈ, ਵਸ ਕਰ ਲਿਆ ਹੈ। ਜਿਨ੍ਹਾਂ ਬਾਤ ਤੋਂ ਬਹੁਤ ਅਮੇਸਰੋ ਤੇ ਮਿਟੇ ਸਭ ਗਿਆ, ਸਹਿਜ ਸਹਿਣ ਅਰ ਸੁਖਮਨ ਲਾਰੀ ਓਲ ਕਮਲ ਬਿਨ ਸਾਇਆ। ਦੇਖੋ ਅਚਰਜ ਭਇਆ ਜੇ ਠਾਕੁਰ ਕਉ ਸੁਣ ਤਿਆਗਾਦ ਬੋਧ, ਹੋਰ ਦਾ ਗੁਰਦਾਇਆ ਜੋ ਦੂਤ ਮਹ ਬਹੁਤ ਸੰਤਾਵਤ, ਤੇ ਭਯਾਨਕ ਭਇਆ ਕਰਹਿ ਬੇਨਤੀ ਰਾਜ ਠਾਕੁਰ ਤੇ ਹਮ ਤੇਰੀ ਪਰਣਾਇਆ। ਜਿਨ੍ਹਾਂ ਗੱਲਾਂ ਨੇ ਬੜੇ ਭਾਰੀ ਸੰਸੇ ਸਨ ਤੇ ਸਭ ਮਿਟਾ ਤੇ ਸਤਿਗੁਰੂ ਜੀ ਨੇ, ਪ੍ਰਮਾਣ ਪ੍ਰਮੇਵ ਪਰਜੇ ਸੰਸਿਆਰ ਚ ਮਿਟ ਗਏ। ਜਿਹੜੇ ਦੂਤ ਬੜੇ ਭਾਰੀ ਵਿਕਾਰ ਸਨ ਸਤਾਉਂਦੇ ਸਨ, ਸਭ ਅਧੀਨ ਕਰ ਦਿੱਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ। ਨੇਹ ਤੇ ਪੰਜ ਜਵਾਨ ਮੈਂ ਉਧਰ ਥਾਪੀ ਦਿੱਤੀ ਕੰਡ ਜੀ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਪੰਜੇ ਜਿਹੜੇ ਵਿਕਾਰ ਸਨ ਦੁਸ਼ਮਣ, ਜਿਹੜੇ ਲੜਨ ਵਾਸਤੇ ਸੰਸਾਰ ਰੂਪੀ ਅਖਾੜੇ ਵਿੱਚ ਆਏ ਸਨ, ਨਾਦ ਵੱਜਣ ਟਮਕ ਭੇਰੀਆਂ, ਮਲ ਲੱਥੇ ਲੈਂਦੇ ਫੇਰੀਆਂ, ਨਿਹ ਤੇ ਪੰਜ ਜਵਾਨ ਮੈਂ ਗੁਰਥਾਪੀ ਦਿੱਤੀ ਕੰਡ ਜੀ। ਇਸ ਪ੍ਰਕਾਰ ਸਤਿਗੁਰੂ ਜੀ ਨੇ ਕਿਰਪਾ ਕੀਤੀ, ਪੰਜੇ ਵਿਕਾਰਾਂ ਤੇ ਫਤਿਹ ਪਵਾ ਦਿੱਤੀ ਹੈ, ਬੰਨ ਲਿਆ ਹੈ ਪੰਜਾਂ ਵਿਕਾਰਾਂ ਨੇ ਤਾਂ ਵਿਸ਼ੇਸ਼ ਕਰਕੇ ਨਾਸ਼ ਕਰ ਲਿਆ ਹੈ। ਸਤਿਗੁਰੂ ਜੀ ਨੇ ਕਾਂਡੀ ਬੁੱਧੀ ਰੂਪੀ ਪਿੱਠ ਦੇ ਉੱਪਰ ਕਿਰਪਾ ਕਰਕੇ ਥਾਪੜਾ ਦਿੱਤਾ ਹੈ ਕਿ ਤੂੰ ਪਹਿਲਵਾਨ ਹੈ, ਹਉ ਗੋਸਾਈ ਦਾ ਪਹਿਲਵਾਨੜਾ, ਮੈਂ ਗੁਰਮਿਲ ਉੱਚ ਬਮਾਲੜਾ, ਸਭ ਹੋਈ ਛਿੰਝ ਕੱਚੀਆ ਤਾਂ ਇਹ ਬੈਠਾ ਵੇਖਾ ਆਪ ਜੀ। ਇਸ ਪ੍ਰਕਾਰ ਸਾਰੀ ਛਿੰਝ ਸੰਸਾਰ ਦੀ ਕੱਚੀ ਹੋਈ ਹੋਈ ਦੇ ਵਿੱਚ, ਸੰਸਾਰ ਅਖਾੜੇ ਦੇ ਵਿੱਚ, ਇੱਕ ਪਾਸੇ ਵਿਕਾਸ ਤੇ ਇੱਕ ਪਾਸੇ ਮੈਂ ਗੁਰੂ ਦਾ ਸਿੱਖ ਪਹਿਲਵਾਨੜਾ ਸੀ, ਛੋਟਾ ਜਿਹਾ ਪਹਿਲਵਾਨ, ਲਾਡਲਾ ਪਹਿਲਵਾਨ ਸਤਿਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ, ਉਹਨਾਂ ਨਾਲ ਮਿਲ ਕਰਕੇ ਸਾਡਾ ਉੱਚਾ ਦੁਮਾਲਾ ਹੋ ਗਿਆ। ਇਸ ਅੱਖਰ ਤੋਂ ਨਿਹੰਗ ਸਿੰਘ ਦੁਮਾਲਾ ਕਹਿੰਦੇ ਹਨ, ਦੁਮਾਲੜਾ ਦਸਤਾਰੇ ਨੂੰ, ਦਵਾਇਤ ਨੂੰ ਮਰ ਦਿੱਤਾ ਹੈ, ਪੰਜੇ ਵਿਕਾਰਾਂ ਨੂੰ ਫਤਿਹ ਕਰ ਲਿਆ ਹੈ। ਸਤਿਗੁਰੂ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਰੂਪ ਥਾਪੀ ਬੁੱਧੀ ਰੂਪੀ ਕੰਡ ਦੇ ਉੱਪਰ ਦੇ ਕੇ ਨਿਹਾਲ ਕਰ ਦਿੱਤਾ ਹੈ। ਇਸ ਪ੍ਰਕਾਰ ਤੋਂ ਮਿਲ ਸਾਧੂ ਖੰਡਲ ਖੰਡਾ ਹੈ, ਗੁਰੂ ਕੀ ਸਾਧ ਸੰਗਤ ਚ ਮਿਲ ਕਰਕੇ ਇਹਨਾਂ ਵਿਕਾਰਾਂ ਨੂੰ ਇਹ ਭਾਈ ਖੰਡਾ ਹੈ। ਇਹ ਕਾਮ ਕ੍ਰੋਧ ਦੋ ਮੋਹ ਹੰਕਾਰ ਦੇ ਨਾਲ ਹਿਰਦਾ ਰੂਪੀ ਘਰ, ਇਹ ਸਰੀਰ ਰੂਪੀ ਘਰ ਜਿਹੜਾ ਬੜਾ ਭਾਰੀ ਭਰਿਆ ਹੋਇਆ ਹੈ, ਸਾਰ ਸੰਗਤ ਚ ਮਿਲ ਕਰਕੇ ਪਰਮੇਸ਼ਰ ਦੇ ਪਿਆਰਿਆਂ ਨੇ ਪਾਸੋਂ ਗਿਆਨ ਰੂਪੀ ਖੰਡਾ ਲੈ ਕਰਕੇ ਇਹਨਾਂ ਵਿਚਾਰਿਆਂ ਨੂੰ ਇਹ ਭਾਈ ਟੁਕੜਾ ਟੁਕੜਾ ਕਰਨਾ ਕਰੀਏ।